पहला कुछ लोग तत् रखा फिर जिम्मे जिम्मे माहौल बनूगा आप खूबसूरत बना लेना मिलन वेले हर बंदा ए पुछदा ए मिलन वेले हर बंदा ए पुछदा ए तेरा हानिया आर परिवार किन्ना किन्ना पोए पांडा किन्ना नगद नामा ते चले दुनिया उते उधार किन्ना कोई ए नी पुछदा ओए बंदे कोई ए नी पुछदा ओए बंदे के तेरा बंदे दे नाल प्यार किन्ना जड़े लोग तुहानू बदनाम करदे ने ओ जड़े लोग तुहानू बदनाम करदे ने जग ते उच्चा ओही थोड़ा नाम करदे ने ओना नू बाहरों की मिलू इज्जत ओ दसो ओना नू बाहरों की मिलू इज्जत ते करे मापिया दा जो अपमान करदे ने ते जो काम जिंदगी च करदियां ने ठोकरां ओ किथे बदाम करदे ने आ सारा कोले बदामां दे फार्म इत्थे 150 किलो लग्या पिया जिहड़ी मेहनत ने काम करदे ने किते बदामां दा अकल थोड़ी आउंदी ना तुसीं बनाउणी अकल मेहनत कर कर की ख्याल आ मेहरबानी जी मेहरबानी यार शुक्रिया एक बार राजभाई के नाम से ताली $100 मान मेहरबानी जी शुक्रिया अब तो डालर जा जाए ना मेरा सौ रुपया दे आता एक कुदरती गल है कल घर वाली कहती कि मैं दो चार दिन हो गए प्रोग्राम नहीं लाए मैं क्या मैडम इतने सोमवार कोई प्रोग्राम नहीं होंगे मंगलवार मैं कह तीन कद नहीं होंगे कहती चल शुक्र है तीन दिन तो बहुत है कहती है 100 वाले डालर के वाहवा होंगे मैं की चक्कर कहती कल कि 1800 पिया मैं क्या हाँ 1800 से कहती ते कहती हूँ होया वा 83 रुपये में मैं मार गया तू कैलकुलेशन करी जानी है कहती 2.5 लाख बन गया माड़ा जा जोर होर मार दी स्नैपचैटा दी सी कहती आना कदों मैं आ गया मैं तो आया ला दसा कि दिनों कहती दफा कर मैं महीना औखी सौखी सार तू महीना होर लाया मैं हम तेन कंजर दिए कौन मैं हम तैनू कौन सी इधर तो स्नो पैन वाली हो पी है की गल है हाँ सुखुंदरी हाँ कला कला बोल आ भी गल सुन ली ओ जड़े लोग तुहानू बदनाम करदे ने जग ते उच्चा ओही थोड़ा नाम करदे ने उहनां नू बाहरों दसो कि मिलू इज्जत ते घरे मापियां दा जो अपमान करदे ने ओ जो कम जिंदगी च करदियां ने ठोकरां ओ किथे बदाम करदे ने की होया जे 4 दिन सख्त आ गए की होया जे 4 दिन सख्त आ गए ओए इत्थे सदा मजबूरियां रहनियां नी जे तेरा हस के काम नहीं बन सकदा ते इत्थे रोके भी पूरियां पैनियां नहीं ते इत्थे रोके भी पूरियां पैनियां नहीं ओ भाइयां विच फर्क पवा दिंदियां ने गलत फहमियां जे कदे माड़ा मोटा फर्क भी पै जाए ना जां दोस्तां च जां भरावां च तीजे बंदे दी गल जिंदगी च ना सुनो दोनों आपस च बैठो किसे रिजल्ट ते पहुंचोगे जदों तीजे बंदे ने थोड़े कोले गल दसनी ना ओ च भाई 50% फर्क हुंदा गल दसन च गल दसन च गल सुन च जदों तुहाडी किसे नाल बिगड़ जांदी गलत फहमी हो जांदी आ फिर तुसीं ओह वी सुन लैंदे जिहड़ा अगले ने कहा ही नहीं हुंदा ओ भाइयां विच फर्क पवा दिंदियां ने गलत फहमियां ਭਾਈਆਂ ਵਿੱਚ ਫਰਕ ਪਵਾ ਦਿੰਦੀਆਂ ਨੇ ਗਲਤ ਫਹਿਮੀਆਂ ਵਿਹੜੇ ਵਿੱਚ ਕੰਧ ਕਢਾ ਦਿੰਦੀਆਂ ਨੇ ਗਲਤ ਫਹਿਮੀਆਂ ਹੋ ਰੱਬ ਨੂੰ ਹਾਜ਼ਰ ਮੰਨ ਕੇ ਲਈਆਂ ਲਾਵਾਂ ਨੂੰ ਉਹ ਤਲਾਕ ਦੇ ਵਿੱਚ ਬਦਲਾ ਦਿੰਦੀਆਂ ਨੇ ਗਲਤ ਫਹਿਮੀਆਂ ਤੇ ਸਮਾਂ ਰਹਿੰਦੇ ਤੋਂ ਜੇ ਕਿਧਰੇ ਹੱਲ ਕਰੀਏ ਨਾ ਬਈ ਸਮਾਂ ਰਹਿੰਦੇ ਤੋਂ ਜੇ ਕਿਧਰੇ ਹੱਲ ਕਰੀਏ ਨਾ ਤੇ ਤਖਤਾ ਵੀ ਪਲਟਾ ਦਿੰਦੀਆਂ ਨੇ ਗਲਤ ਫਹਿਮੀਆਂ ਹਾਂ ਉਹ ਹੱਥ ਜੋੜ ਕੇ ਸਦਾ ਹੀ ਰੱਬ ਦਾ ਸ਼ੁਕਰ ਮਨਾਈ ਦਾ ਹੱਥ ਜੋੜ ਕੇ ਸਦਾ ਹੀ ਰੱਬ ਦਾ ਸ਼ੁਕਰ ਮਨਾਈ ਦਾ ਉਹ ਰੁੱਖੀ ਮਿੱਸੀ ਦੇ ਬੇ ਬਹਿ ਬੱਚਿਆਂ ਵਿੱਚ ਖਾਈ ਦਾ ਤੇ ਅੰਤ ਕੋਈ ਬਹੁਤਾ ਚੰਗਾ ਨਹੀਂ ਫੋਕੀ ਵਡਿਆਈ ਦਾ
ਹੋਏ ਅੰਤ ਕੋਈ ਬਹੁਤਾ ਚੰਗਾ ਨਹੀਂ ਫੋਕੀ ਵੜਿਆਈ ਦਾ ਤੇ ਕਿਸੇ ਦਾ ਪੱਕਾ ਦੇਖ ਕੇ ਨਹੀਂ ਉਹ ਕੱਚਾ ਢਾਈ ਦਾ ਹੋ ਜਿੱਤ ਮੁਬਾਰਕ ਹੋਵੇ ਉਹ ਜਿੱਤ ਮੁਬਾਰਕ ਹੋਵੇ ਸੇਖੋ ਜਿੱਤਣ ਵਾਲਿਆਂ ਨੂੰ ਤੇ ਹਰਨ ਵਾਲੇ ਦੇ ਘਰ ਮੂਰੇ ਨਹੀਂ ਢੋਲ ਵਜਾਈ ਦਾ ਇਹ ਮੌਤ ਯਕੀਨੀ ਤੈਨੂੰ ਮੈਨੂੰ ਸਭ ਨੂੰ ਆਉਣੀ ਹੈ ਇਹ ਮੌਤ ਯਕੀਨੀ ਤੈਨੂੰ ਮੈਨੂੰ ਸਭ ਨੂੰ ਆਉਣੀ ਹੈ ਤੇ ਦੁਸ਼ਮਣ ਮਰੇ ਦਾ ਮਿੱਤਰਾਂ ਨਹੀਂ ਕਦੇ ਜਸ਼ਨ ਮਨਾਈ ਦਾ ਹੋ ਬੈਲੀਆਂ ਦੀ ਢਾਣੀ ਚ ਨਹੀਂ ਜਾ ਕੇ ਖੜੀ ਦਾ ਸੱਦੇ ਵੀ ਨਾ ਕਦੇ ਨੀ ਵਿਆਹ ਚ ਵੜੀ ਦਾ ਬੈਲੀਆਂ ਦੀ ਢਾਣੀ ਚ ਨਹੀਂ ਜਾ ਕੇ ਖੜੀ ਦਾ ਉਹ ਸੱਦੇ ਵੀ ਨਾ ਕਦੇ ਨੀ ਵਿਆਹ ਚ ਵੜੀ ਦਾ ਉਹ ਥਾਣੇ ਤੇ ਤਹਿਸੀਲਾਂ ਨੂੰ ਟਾਵਰ ਕੱਢੀ ਦੀ ਸਾਂਝੀ ਵੱਟ ਮਿੱਤਰ ਉਹ ਕਦੇ ਨੀ ਵੱਢੀ ਦੀ ਉਹ ਸਾਂਝੀ ਵੱਟ ਮਿੱਤਰ ਉਹ ਕਦੇ ਨੀ ਵੱਢੀ ਦੀ ਮਾੜਾ ਏ ਕਰੇ ਜ ਲੋਕ ਹਥਿਆਰਾਂ ਦਾ ਲੋਕ ਹਥਿਆਰਾਂ ਦਾ ਹੁੰਦਾ ਰੱਬ ਜਿੰਨਾ ਆਸਰਾ ਯਾਰਾਂ ਨੂੰ ਯਾਰਾਂ ਦਾ ਰੱਬ ਜਿੰਨਾ ਆਸਰਾ ਯਾਰਾਂ ਨੂੰ ਯਾਰਾਂ ਦਾ ਹੁੰਦਾ ਰੱਬ ਜਿੰਨਾ ਆਸਰਾ ਯਾਰਾਂ ਨੂੰ ਯਾਰਾਂ ਦਾ ਉਹ ਗੁੱਸਾ ਨਹੀਂ ਕਰੀਦਾ ਮਾਪਿਆਂ ਦੀ ਕੂਰ ਦਾ ਗੁੱਸਾ ਨਹੀਂ ਕਰੀਦਾ ਮਾਪਿਆਂ ਦੀ ਕੂਰ ਦਾ ਝਾਕਾ ਮਾੜਾ ਮਿੱਤਰ ਹੋ ਬਗਾਨੀ ਹੂਰ ਦਾ ਉਹ ਗੁੱਸਾ ਨਹੀਂ ਕਰੀਦਾ ਮਾਪਿਆਂ ਦੀ ਕੂਰ ਦਾ ਝਾਕਾ ਮਾੜਾ ਮਿੱਤਰ ਹੋ ਬਗਾਨੀ ਹੂਰ ਦਾ ਤੇ ਰੱਬ ਵੱਲ ਦੇਖ ਕੇ ਕਦੇ ਨੀ ਥੁੱਕੀ ਦਾ ਹੋ ਰੱਬ ਵੱਲ ਦੇਖ ਕੇ ਕਦੇ ਨੀ ਥੁੱਕੀ ਦਾ ਘੁੱਟ ਲਾਣ ਪੀ ਕੇ ਨਹੀਂ ਗਲੀ ਚ ਬੁੱਕੀ ਦਾ ਘੁੱਟ ਲਾਣ ਪੀ ਕੇ ਨਹੀਂ ਗਲੀ ਚ ਬੁੱਕੀ ਦਾ ਟੋਟ ਨਹੀਂ ਉਹ ਬਣੀ ਦਾ ਵੀ ਸਰਕਾਰਾਂ ਦਾ ਹੁੰਦਾ ਰੱਬ ਜਿੰਨਾ ਆਸਰਾ ਯਾਰਾਂ ਨੂੰ ਯਾਰਾਂ ਦਾ ਰੱਬ ਜਿੰਨਾ ਆਸਰਾ ਯਾਰਾਂ ਨੂੰ ਯਾਰਾਂ ਦਾ ਹੁੰਦਾ ਰੱਬ ਜਿੰਨਾ ਆਸਰਾ ਯਾਰਾਂ ਨੂੰ ਯਾਰਾਂ ਦਾ ਹੋ ਮੋਰਚੇ ਚ ਫੌਜੀ ਦਾ ਬਰੂਦ ਮੁੱਕ ਜੇ ਬੰਦੇ ਦਾ ਜਦੋਂ ਮਾੜਾ ਟਾਈਮ ਆਉਂਦਾ ਕੀ ਹੁੰਦਾ ਮੋਰਚੇ ਚ ਫੌਜੀ ਦਾ ਬਰੂਦ ਮੁੱਕ ਜੇ ਸਿੰਨਿਆ ਨਿਸ਼ਾਨਾ ਤੇ ਸ਼ਿਕਾਰ ਉੱਕ ਜੇ ਹੋ ਮੋਰਚੇ ਚ ਫੌਜੀ ਦਾ ਬਰੂਦ ਮੁੱਕ ਜੇ ਸਿੰਨਿਆ ਨਿਸ਼ਾਨਾ ਤੇ ਸ਼ਿਕਾਰ ਉੱਕ ਜੇ ਹੋ ਪੈਂਦੀਆਂ ਚ ਮਿੱਤਰ ਕਰੇ ਜੇ ਪੱਖ ਨਾ ਹੋ ਪੈਂਦੀਆਂ ਚ ਮਿੱਤਰ ਕਰੇ ਜੇ ਪੱਖ ਨਾ ਰੱਬ ਦੀ ਸੋ ਆਦਮੀ ਚ ਰਹਿੰਦਾ ਕੱਖ ਨਾ ਹੋ ਰੱਬ ਦੀ ਸੋ ਆਦਮੀ ਚ ਰਹਿੰਦਾ ਕੱਖ ਨਾ ਹੋ ਜੱਜ ਮੂਰਾ ਜਦੋਂ ਚੱਲੇ ਨਾ ਦਲੀਲ ਵਹੀ ਉਹ ਜੱਜ ਮੂਰਾ ਜਦੋਂ ਚੱਲੇ ਨਾ ਦਲੀਲ ਵਹੀ ਸਿਰੇ ਉੱਤੇ ਆ ਕੇ ਹਾਰ ਜੇ ਵਕੀਲ ਬਈ ਇਹ ਸਭ ਤੋਂ ਮਾੜੀ ਸਰਸੇ ਵਾਲੇ ਨਾਲ ਹੋਈ ਸੀ 25 ਵਕੀਲ ਸੀ ਬਈ ਇੱਕ ਦੀ ਦਲੀਲ ਨਹੀਂ ਚੱਲੀ ਅਗਲਿਆਂ ਨੇ ਸਣੇ ਹਨੀ ਪ੍ਰੀਤ ਚੱਕ ਲਿਆ ਜੱਜ ਮੂਰਾ ਜਦੋਂ ਚੱਲੇ ਨਾ ਦਲੀਲ ਵਹੀ ਜੱਜ ਮੂਰਾ ਜਦੋਂ ਚੱਲੇ ਨਾ ਦਲੀਲ ਵਹੀ ਤੇ ਸਿਰੇ ਉੱਤੇ ਆ ਕੇ ਹਾਰ ਜੇ ਵਕੀਲ ਬਈ ਆਪਣਾ ਗਵਾਹ ਵੀ ਜਦੋਂ ਪੂਰੇ ਪੱਖ ਨਾ ਹੋਇਆ ਆਪਣਾ ਗਵਾਹ ਵੀ ਜਦੋਂ ਪੂਰੇ ਪੱਖ ਨਾ ਫਿਰ ਰੱਬ ਦੀ ਸੋ ਆਦਮੀ ਚ ਰਹਿੰਦਾ ਕੱਖ ਨਾ ਹੋ ਰੱਬ ਦੀ ਸੋ ਆਦਮੀ ਚ ਰਹਿੰਦਾ ਕੱਖ ਨਾ ਹੋ ਰੱਬ ਦੀ ਸੋ ਆਦਮੀ ਚ ਰਹਿੰਦਾ ਕੱਖ ਨਾ ਮਿਹਰਬਾਨੀ ਬਾਈ ਜੀ ਮਿਹਰਬਾਨੀ ਸ਼ੁਕਰੀਆ ਸਾਰੇ ਭਰਾਵਾਂ ਦਾ ਲਓ ਜੀ ਬਾਈ ਅੰਗਰੇਜ਼ ਵਾਲੀ ਤੋਂ ਸੁਣਦੇ ਆ ਗੱਲ ਕਰਨ ਲੱਗੇ ਆ ਜਿਵੇਂ ਮੈਂ ਉਹੀ ਕਹਿ ਕੇ ਹਟਾ ਵੀ ਜਿਹੜਾ ਪਿਛੋਕੜ ਨੂੰ ਯਾਦ ਰੱਖਦਾ ਉਹੀ ਇਤਿਹਾਸ ਸਰ ਸਕਦਾ ਤੇ ਜਿਨ੍ਹਾਂ ਨੇ ਇਤਿਹਾਸ ਸਰਜਿਆ ਉਹਨਾਂ ਯੋਧਿਆਂ 'ਚੋਂ ਗੱਲ ਕਰਨ ਲੱਗੇ ਆ ਬਾਬੇ ਊਧਮ ਸਿੰਘ ਦੀ ਜਿਨ੍ਹਾਂ ਨੇ ਅਸੀਂ ਅਨੇਕਾਂ ਹੀ ਪੈਸੇ ਚੱਕੀ ਫਿਰਦੇ ਵੀ ਕਿਵੇਂ ਨਾ ਕਿਵੇਂ ਸਾਡਾ ਜਵਾਕ ਬਾਹਰ ਸੈੱਟ ਹੋ ਜੇ ਕਿਵੇਂ ਨਾ ਕਿਵੇਂ ਉਹਦੀ ਲਾਈਫ ਸੈੱਟ ਹੋ ਜੇ ਉਹ ਕਾਰਨ ਕੀ ਵੀ ਜਿਹੜੀ ਆਜ਼ਾਦੀ ਉਹ ਯੋਧਿਆਂ ਨੇ ਲਿਆਉਣ ਲਈ ਕੁਰਬਾਨੀਆਂ ਦਿੱਤੀਆਂ ਉੱਦਾਂ ਦੀ ਸਾਨੂੰ ਆਜ਼ਾਦੀ ਨਹੀਂ ਮਿਲੀ ਉੱਦਾਂ ਦਾ ਮਾਹੌਲ ਨਹੀਂ ਮਿਲਿਆ ਪਰ ਜਿਹੜੇ ਅਣਖੀ ਯੋਧੇ ਹੁੰਦੇ ਨੇ ਉਹ ਸਿਰਫ ਅਣਖ ਅਤੇ ਕੌਮ ਲਈ ਆਪਣੇ ਦੇਸ਼ ਤੋਂ ਕੁਰਬਾਨ ਹੁੰਦੇ ਨੇ ਕਹਿੰਦੇ ਨੇ ਊਧਮ ਸਿੰਘ ਨੇ ਬੈਰੀ ਭਾਲਿਆ ਲੱਭਿਆ ਵਿੱਚ ਇੰਗਲੈਂਡ ਦੇ ਜਾ ਉਹ ਭਰ ਕੇ 6 ਗੋਲੀ ਦੇ ਪਿਸਤੌਲ ਨੂੰ ਲਿਆ ਵਿੱਚ ਕਿਤਾਬ ਦੇ ਪਾ ਲੈਕਚਰ ਕਰਦਾ ਗੋਰਾ ਦੇਖ ਕੇ ਰਿਹਾ ਖੂਨ ਅਵਾਲੇ ਖਾ ਪਾਪੀ ਕਹਿੰਦਾ ਸਿੱਖ ਪੰਜਾਬ ਦੇ ਮੈਂ ਦਿੱਤੇ ਗੋਲੀਆਂ ਨਾਲ ਅਡਾ ਇੰਨੀ ਸੁਣ ਕੇ ਊਧਮ ਸਿੰਘ ਬੋਲਿਆ ਕਹਿੰਦਾ ਤੂੰ ਵੀ ਨਾ ਘਬਰਾ ਮੈਂ ਆਇਆ ਚੱਲ ਪੰਜਾਬ ਤੋਂ ਤੇਰਾ ਲੈਣ ਵਾਸਤੇ ਰਾਹ ਧੋਖਾ ਕਰਕੇ ਆਇਆ ਪਾਪੀ ਆ ਉਹ ਸਾਡੇ ਸਿੱਖਾਂ ਉੱਤੇ ਜਾ ਇੰਨੀ ਕਹਿ ਕੇ ਗੋਲੀ ਮਾਰਤੀ ਤੇ ਪਾਪੀ ਡਿੱਗਿਆ ਗੇੜਾ ਖਾ ਕਹਿੰਦਾ ਮੈਂ ਹਾਂ ਪੁੱਤ ਪੰਜਾਬ ਦਾ ਮੇਰਾ ਊਧਮ ਸਿੰਘ ਹੈ ਨਾ ਤੇ ਦੋਸਤੋ ਨਾ ਉੱਦਾਂ ਹੀ ਨਹੀਂ ਬਣਦੇ ਵੀ ਬੰਦਾ ਲੋਮੋ ਟੈਲ ਖਾ ਕੇ ਪੈਣ ਲੱਗਾ ਰੂੜੀਆਂ ਦਾ ਹੀ ਪਿਆ ਰਵੇ ਕੁਰਬਾਨੀਆਂ ਦੇਣੀਆਂ ਪੈਂਦੀਆਂ ਅਤੇ ਜਿਹੜੇ ਕੁਰਬਾਨੀਆਂ ਦਿੰਦੇ ਨੇ ਉਹਨੂੰ ਕੌਮ ਕੱਲ੍ਹ ਵੀ ਯਾਦ ਰੱਖਦੀ ਅਤੇ ਅੱਜ ਵੀ ਯਾਦ ਰੱਖਦੀ ਆ ਗੱਲ ਕਰਦੇ ਹਾਂ ਬਾਈ ਊਧਮ ਸਿੰਘ ਦੀ ਆਓ ਜੀ ਲਓ ਜੀ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ
ਸਿੱਖ ਸਾਹਿਬ ਲਈ ਤਾੜੀ ਮਾਰ ਦਿਓ ਜੀ। ਅਤੇ ਇੱਕ ਇੱਕ ਕਦਮ ਤੁਹਾਡਾ ਸਿਰ ਮੱਥੇ, ਤੁਸੀਂ ਇੰਨਾ ਟਾਈਮ ਕੱਢਿਆ ਸਾਰਿਆਂ ਭਰਾਵਾਂ ਨੇ। ਬਦੌਲਤ ਸਾਡਾ ਵੱਡਾ ਬਾਈ ਅਵਤਾਰ ਰਾਜਾ ਗੱਲ ਸਾਹਿਬ ਗੁਰਜੀਤ ਸੰਧੂ ਸਾਹਿਬ ਸਪੈਸ਼ਲ ਪਹੁੰਚੇ ਨੇ ਅਤੇ ਸ਼ੁਰੂਆਤ ਕਰਨ ਲੱਗੇ ਹਾਂ ਸ਼ਹੀਦ ਊਧਮ ਸਿੰਘ ਤੋਂ। ਊਧਮ ਸਿੰਘ ਆਪਣੇ ਪਿਸਟਲ ਨਾਲ ਗੱਲਾਂ ਕਰਦਾ, ਕਹਿੰਦਾ ਮਿੱਤਰਾ ਕਿਤੇ ਕੱਲ੍ਹ ਨੂੰ ਧੋਖਾ ਨਾ ਦੇ ਜੀ, ਆਪਣੀ ਕੌਮ ਦੀ ਇੱਜ਼ਤ ਦਾ ਸਵਾਲ ਆ, ਉਹਦੇ ਪਿਸਟਲ ਪ੍ਰਤੀ ਕੀ ਜ਼ਜ਼ਬਾਤ ਆ। ਸੋ ਇੱਕ ਕਲਾਬ ਗੌਰਮੈਂਟ ਸਾਹਿਬ ਹੋ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹਦਾ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬਈ ਮਹਾਨ ਹੋਵੇ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਉਹ ਜਿਹੜੀ ਕੌਮ ਦੇ ਖੂਨ ਵਿੱਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ ਉਹ ਕੱਲ ਵੀ ਨਹੀਂ। ਜਿਹੜੇ ਮਕਾਨ ਦੀ ਨੀ ਜਵਾਬ ਦੇ ਗਈ, ਉਹ ਬਿੰਦ ਵੀ ਨਹੀਂ ਤੇ ਉਹ ਪਲ ਵੀ ਨਹੀਂ। ਪੱਤੀ ਬੋਰ ਦੇ ਪਿਸਟਲਾ ਤੈਨੂੰ ਇੱਕ ਨਾਲ ਲਾਵਾ, ਦਿਲ ਆਪਣੇ ਦਾ ਤੋਖਲਾ ਤੈਨੂੰ ਖੋਸਲਾਵਾ। ਅੱਗਾ ਸਮੇਂ ਕੌਮ ਦਾ ਰਹਿ ਕੁਨੀ ਨਜ਼ਾਰਾ, ਧੋਖਾ ਨਾ ਦੇਖੀ ਦੇ ਜਾਈ ਕਿਤੇ ਕੱਲ ਨੂੰ ਯਾਰਾ, ਧੋਖਾ ਨਾ ਦੇਖੀ ਦੇ ਜਾਈ ਕਿਤੇ ਕੱਲ ਨੂੰ ਯਾਰਾ। ਮੈਂ ਸੁਣਿਆ ਤੈਨੂੰ ਮਿਸ ਫੈਰ ਦੀ ਆਦਤ ਪੈ ਗਈ, ਉਹ ਮੇਰੀ ਆਸ ਉਮੀਦ ਤਾਂ ਤੇਰੇ ਤੱਕ ਹੀ ਰਹਿ ਗਈ। ਉਹ ਛਾਤੀ ਵਿੱਚ ਅੜਵੈਰ ਦੀ ਖਾਲੀ ਕਰਨਾ ਸਾਰਾ, ਧੋਖਾ ਨਾ ਦੇਖੀ ਦੇ ਜਾਈ ਕਿਤੇ ਕੱਲ ਨੂੰ ਯਾਰਾ, ਧੋਖਾ ਨਾ ਦੇਖੀ ਦੇ ਜਾਈ ਕਿਤੇ ਕੱਲ ਨੂੰ ਯਾਰਾ। ਵਾਦਾ ਮੇਰੇ ਨਾਲ ਤੂੰ ਕਿ ਮੇਰਾ ਸਾਥ ਨਿਭਾਉਣਾ, ਬਲਰਾਜ ਸਿੱਧੂ ਨੇ ਆਪਣਾ ਦੇਖੀ ਗੀਤ ਬਣਾਉਣਾ। ਉਹ ਮੁੜ ਜੱਲਿਆਂ ਵਾਲੇ ਬਾਗ ਜਿਆਣਾ ਹੂ ਕੱਲੂ ਕੋਰਾਰਾ, ਧੋਖਾ ਨਾ ਦੇਖੀ ਦੇ ਜਾਈ ਕਿਤੇ ਕੱਲ ਨੂੰ ਯਾਰਾ, ਧੋਖਾ ਨਾ ਦੇਖੀ ਦੇ ਜਾਈ ਕਿਤੇ ਕੱਲ ਨੂੰ ਯਾਰਾ। ਧੋਖਾ ਨਾ ਦੇਖੀ ਦੇ ਜਾਈ ਕਿਤੇ ਕੱਲ ਨੂੰ ਯਾਰਾ, ਫਿਰ ਧੋਖਾ ਨਹੀਂ ਦਿੱਤਾ ਜੋ ਉਹਨੇ ਤਾੜ ਤਾੜ ਕਰਕੇ 6 ਗੋਲੀਆਂ ਜਨਰਲ ਡਾਇਰ ਦੀ ਛਾਤੀ 'ਚ ਦੀ ਨਗਾਤੀਆਂ। ਸੋ ਯਾਦ ਰਹਿੰਦੇ ਨੇ ਯੋਧੇ ਜਿਹੜੇ ਆਪਣੀ ਕੌਮ ਲਈ ਆਪਣੇ ਲੋਕਾਂ ਲਈ ਕੁਛ ਕਰਦੇ ਨੇ। ਸੋ ਹੁਣ ਇਸੇ ਤਰ੍ਹਾਂ ਹੀ ਮਾਹੌਲ ਆਪਣਾ ਚੱਲੂਗਾ ਅਤੇ ਬਣਾਉਣੇ ਰੌਣਕ ਮੇਲਾ ਆਉਂਦੀ ਹੈ ਬਾਈ। ਹੋ ਜਦੋਂ ਬੰਦੇ ਦੇ ਨੇਕ ਨਸੀਬ ਹੁੰਦੇ ਤੇ ਗੁੱਡੀ ਚੜਦੀਆਂ ਚੜਦੀਆਂ ਚੜ ਜਾਂਦੀ, ਮੱਥੇ ਵਾਲਾ ਮੁਕੱਦਰ ਜਦ ਮਿਟ ਜਾਵੇ ਤੇ ਕਿਸਮਤ ਸੜਦੀਆਂ ਸੜਦੀਆਂ ਸੜ ਜਾਂਦੀ। ਹੋ ਜਦੋਂ ਹੱਸ ਕੇ ਹਰ ਕਿਤਾ ਹੁਸਨ ਕਰਦਾ ਤੇ ਅੱਖ ਲੜਦੀਆਂ ਲੜਦੀਆਂ ਲੜ ਜਾਂਦੀ, ਅਨਪੜਾ ਨਾ ਦਿਲਾ ਤੇਰਾ ਹੈ ਕਾਬੂ ਤੇ ਕੁੰਡੀ ਅੜਦਿਆਂ ਅੜਦਿਆਂ ਅੜ ਜਾਂਦੀ। ਉਹ ਤੂੰ ਕਿਉਂ ਘਬਰਾਉਂਦੀ ਅੜੀਏ ਨੀ, ਉਹ ਜੱਟ ਫੋਕੇ ਫੈਂਟ ਨਾ ਮਾਰੇ, ਬੜੀ ਵੱਡੀ ਹੈ ਟਾਣੀ ਜੱਟਾਂ ਦੀ, ਨੀ ਰਾਜਾ ਦਿਨੇ ਦਿਖਾ ਦੂਗਾ ਤਾਰੇ। ਮੈਨੂੰ ਮਾਣ ਬੜਾ ਹੈ ਉਹਨਾਂ ਤੇ ਜੋ ਮੁੰਡਾ ਜੋੜ ਕੇ ਨਾਲ ਖੜੇ, ਫਟ ਚੱਕ ਦੇਣਗੇ ਨੀ ਹੈ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ, ਫਟ ਚੱਕ ਦੇਣਗੇ ਨੀ ਹੈ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਹੋ ਪੀਤੀ ਖਾ
ਵਾਦੀ ਵਿੱਚ ਕਦੇ ਜੇ ਮਾਰ ਦਈਏ ਲਲਕਾਰਾ ਉਹ ਚੂਣੀ ਕਰਦਾ ਕੋਈ ਵੀ ਕੁੰਡੇ ਲਾ ਲੈਂਦਾ ਪਿੰਡੇ ਸਾਰਾ ਅਰ ਕਰ ਨਾ ਜਾਣੀ ਨੀ ਸਭ ਚੰਗੇ ਕੌਲ ਜਾ ਵਿੱਚ ਪੁੜੇ ਫੋਟੇ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ ਫੱਟ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ ਉਹ ਵੈਰੀ ਉੱਤੇ ਸਦਾ ਸੋਹਣੀ ਸਾਡੀਆਂ ਰਹੀਆਂ ਝੰਡੀਆਂ ਯਾਰ ਬੜੇ ਨੇ ਸ਼ੌਂਕੀ ਸਾਡੇ ਅੱਜੀ ਪਰ ਰੱਖੀਆਂ ਲੰਡੀਆਂ ਉਹ ਵੈਰੀ ਉੱਤੇ ਸਦਾ ਸੋਹਣੀਏ ਸਾਡੀਆਂ ਰਹੀਆਂ ਚੰਡੀਆਂ ਉਹ ਯਾਰ ਬੜੇ ਨੇ ਸ਼ੌਂਕੀ ਸਾਡੇ ਅੱਜੀ ਪਰ ਰੱਖੀਆਂ ਲੰਡੀਆਂ ਐਰ ਕਰ ਨਾ ਜਾਣੀ ਨੀ ਸਭ ਚੰਗੇ ਕੌਲ ਜਾ ਵਿੱਚ ਪੁੜੇ ਫੁੱਟੇ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ ਫੁੱਟ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ ਉਹ ਜੇ ਯਾਰਾਂ ਨਾਲ ਲਾਈ ਯਾਰੀ ਪੱਥਰ ਕਰ ਲੈ ਜੇਰਾ ਪੂਰੀ ਕੋਟੀਏ ਦਾ ਤਾਂ ਅੜੀਏ ਰਹੂ ਡਾਂਗ ਤੇ ਡੇਰਾ ਨਿਤ ਵਿੰਦਰ ਨੇ ਤੇਰਾ ਨਾਂ ਲਿਖਣੀ ਕੋਕਿਆ ਡਾਂਗ ਦੇ ਵਿੱਚ ਜਿਹੜੇ ਫੱਟ ਚਾਕੀ ਦੇਣ ਗਏ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ ਫੱਟ ਚਾਕੀ ਦੇਣ ਗਏ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ ਫੱਟੇ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ ਤੇ ਬਿਲਕੁਲ ਯਾਰਾਂ ਦੇ ਨਾਲ ਬਹਾਰਾਂ ਹੁੰਦੀਆਂ ਮਿਹਰਬਾਨੀ ਬਹੁਤ ਸਰਮਾਨ ਬਾਈ ਬਰਾੜ ਸਾਹਿਬ ਹੋਣਾ ਵੱਲੋਂ ਬਹੁਤ ਸਰਮਾਨ ਰਾਜੇ ਬਾਈ ਵੱਲੋਂ ਬਹੁਤ ਸਰਮਾਨ ਧੰਨਵਾਦ ਬਾਈ ਇੱਧਰ ਰਾਜ ਬਾਈ ਹੋਣਾ ਵੱਲੋਂ ਬਹੁਤ ਸਰਮਾਨ ਮਿਹਰਬਾਨੀ ਬਾਈ ਸਾਰੇ ਭਰਾਵਾਂ ਦਾ ਤੇ ਗੱਲ ਕਰਨ ਲੱਗੇ ਅਗਲਾ ਗੀਤ ਵੀ ਬਾਈ ਕਿ ਥੋੜ੍ਹੀਆਂ ਜਿਹੀਆਂ ਯੂਨੀਵਰਸਲ ਟਰੱਥ ਜਿਹੜੇ ਲੋਕ ਤੱਤ ਨੇ ਜਿਹੜੇ ਨਾ ਆਪਣੀ ਜ਼ਿੰਦਗੀ ਦੀਆਂ ਰੁਟੀਨ ਦੀਆਂ ਗੱਲਾਂ ਉਹਨਾਂ 'ਚੋਂ ਗੱਲ ਕਰਨ ਲੱਗਿਆਂ ਵੀ ਨਵਾਂ ਗੀਤ ਆਇਆ ਸੀ ਬਾਈ ਦਾ ਸੱਚੀਆਂ ਗੱਲਾਂ ਉਹੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਆਓ ਜੀ ਕਰੇ ਨਾ ਇੱਜ਼ਤ ਜਿਹੜੀ ਆਪਣੇ ਹੀ ਬੰਦੇ ਦੀ ਹੋ ਨਹੀਂ ਉਹ ਕਦੇ ਵੀ ਸਕਦੀ ਖਾਨਦਾਨ ਚੰਡੇ ਦੀ ਪਰਖਣ ਵਾਲੇ ਪਰਖ ਲੈਂਦੇ ਨੇ ਅੱਖ ਮਾੜੇ ਬੰਦੇ ਦੀ ਹੋਏ ਪਰਖਣ ਵਾਲੇ ਪਰਖ ਲੈਂਦੇ ਨੇ ਅੱਖ ਮਾੜੇ ਬੰਦੇ ਦੀ ਸਾਗਰ ਚੋਂ ਮੋਤੀ ਲੱਭਣੇ ਸਾਗਰ ਚੋਂ ਮੋਤੀ ਲੱਭਣੇ ਹਰ ਇੱਕ ਦੇ ਬਸ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਹੋ ਧੀਆਂ ਨੂੰ ਦੱਸਣ ਪੁਰਜੇ ਫਿੱਟੇ ਮੂੰਹ ਕਲਾਕਾਰਾਂ ਦੇ ਬੁਲਟਾਂ ਦੇ ਪੌਣੇ ਪੁਲਟਾਕੇ ਕੰਮ ਨੇ ਗਵਾਰਾਂ ਦੇ ਅੱਗ ਲਾਉਣੀਆਂ ਗੀਤਕਾਰੀਆਂ ਅੱਗ ਲਾਉਣੀਆਂ ਗੀਤਕਾਰੀਆਂ ਜਿਨ੍ਹਾਂ ਨੂੰ ਮੱਤ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਹੋ ਡਿਜੀਟਲ ਨੇ ਚੱਕੀ ਫਿਰਦੇ ਨਾਲ ਹਥਿਆਰ ਕਈ ਅਜੋ ਕੰਮ ਲਈ ਮੋਬਾਈਲ ਵਰਤਿਆ ਜਾਵੇ ਉਦੋਂ ਤਾਂ ਯਾਰ ਕੋਈ ਰੀਸ ਨਹੀਂ ਤਾਂ ਸੱਚ ਪੁੱਛੋ ਬੈੱਡ 'ਤੇ ਨਾਲ ਪਿਆ ਬੰਬ ਹੀ ਆ ਇਹਨੇ ਬੜੇ ਬਾਈ ਚੱਕੇ ਆ ਆ ਸੁੱਚਾ ਲੰਘਾ ਵੀ ਇਹਨੇ ਚੁਕਾਇਆ ਚਲੋ ਕਹਿੰਦੇ ਐਕੋ ਆਪ ਵਾਲਾ MLA ਉਹ ਵੀ ਇਹਨੇ ਚੁਕਾਇਆ ਇਹ ਜਜ਼ਬਾਤੀ ਹੋਇਆ ਬੰਦਾ ਹੈ ਅਤੇ ਮੁਹੱਬਤ ਜੀ ਦਿਖਾ ਬੈਠਦਾ ਉਹ ਮੁੜ ਕੇ ਪਤਾ ਲੱਗਦਾ ਜਦੋਂ ਵੀਡੀਓ ਲੀਕ ਹੋ ਜਾਂਦੀ ਆ ਉਸ ਵੇਲੇ ਮੁਹੱਬਤ ਦਾ ਕੁਝ ਹੋਰ ਹੀ ਬਣ ਜਾਂਦਾ ਹੋ ਡਿਜੀਟਲ ਨੇ ਚੱਕੀ ਫਿਰਦੇ ਨਾਲ ਹਥਿਆਰ ਕਈ ਡਿਜੀਟਲ ਨੇ ਚੱਕੀ ਫਿਰਦੇ ਨਾਲ ਹਥਿਆਰ ਕਈ ਹੁੰਦੀਆਂ ਨੇ ਲੀਕ ਵੀਡੀਓ ਟੁੱਟੇ ਪਰਿਵਾਰ ਕਈ ਹੁੰਦੀਆਂ ਨੇ ਲੀਕ
ਇੱਕ ਬੀੜੀਆ ਟੁੱਟੇ ਪਰਵਾਰ ਕਈ ਆਉਂਦਾ ਨੀ ਜਦੋਂ ਚਲਾਉਣਾ ਆਉਂਦਾ ਨੀ ਜਦੋਂ ਚਲਾਉਣਾ ਚੱਕੀ ਦਾ ਟੱਚ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਲੰਘਾਣਾ ਬਿਲਕੁਲ ਆਈ ਹੋਇਆ ਸੀ ਬਈ ਉਹਨੂੰ ਚਲਾਉਣਾ ਨਹੀਂ ਆਉਂਦਾ ਸੀ ਉਹ ਨਾਲ ਦੀ ਨੂੰ ਕਹਿੰਦੇ ਬੰਦ ਕਿੱਥੋਂ ਹੋਊ ਉਹਨੇ ਬੰਦ ਨਹੀਂ ਕੀਤਾ ਉਹਨੇ ਆਪਦੇ ਆਪ ਨੂੰ ਸੈਂਡ ਕਰ ਲਈ ਵੀਡੀਓ ਉਹਨੇ ਗਾਂਹ ਕਰਤੀ ਇਹ ਕੁੱਤੇ ਖਾਣੀ ਆਏ ਹੋਏ ਬਈ ਆਉਂਦਾ ਨੀ ਜਦੋਂ ਚਲਾਉਣਾ ਚੱਕੀ ਦਾ ਟੱਚ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਆਨਲਾਈਨ ਲੱਗੀਆਂ ਯਾਰੀਆਂ ਰੇਂਜ ਛੇਤੀ ਫੜਦੀਆਂ ਨੀ ਸਮਾਂ ਸੀ ਅੱਗੇ ਲੋਕ ਵਿਆਹ ਸ਼ਾਦੀ ਕਰਦੇ ਸੀ ਪਹਿਲਾਂ 100 ਰਿਸ਼ਤੇਦਾਰ ਪੈਂਦਾ ਸੀ ਕਾਰਨ ਕੀ ਵੀ ਜੇ ਮਾੜਾ ਮੋਟਾ ਕੁੜੀ ਦਾ ਕਸੂਰ ਹੋਇਆ ਘੂਰ ਨਾਲੇ ਹੈਗੇ ਆ ਮਾਪੇ ਚਾਚੇ ਤਾਏ ਦਾ ਭੈ ਆ ਅਤੇ ਜੇ ਮੁੰਡੇ ਵਾਲਿਆਂ ਨੂੰ ਅਸੀਂ ਤਾਂ ਅਸੀਂ ਭਾਈ ਕੋਈ ਨਹੀਂ ਉਹਦਾ ਫੁੱਫੜ ਹੈਗਾ ਵਿੱਚ ਅੱਜ ਕੱਲ੍ਹ ਤਾਂ ਫੁੱਫੜ ਹੀ ਆਨਲਾਈਨ ਤੁਰੇ ਫਿਰਦੇ ਆ ਉਦੋਂ ਹੀ ਪਤਾ ਲੱਗਦਾ ਵੀ ਉੱਪਰ ਹੀ ਲੜਾਈ ਹੋ ਗਈ ਆਨਲਾਈਨ ਹੀ ਤਲਾਕ ਹੋ ਗਿਆ ਆਨਲਾਈਨ ਹੀ ਲੱਗਿਆ ਸੀ ਆਨਲਾਈਨ ਹੀ ਨਿਬੜ ਗਿਆ ਕੰਮ ਕਈ ਵਾਰ ਤਾਂ ਵਿਆਹ ਹੋਏ ਦਾ ਪਤਾ ਨਹੀਂ ਲੱਗਦਾ ਜਦੋਂ ਨੂੰ ਬਾਈ ਛੱਡ ਛੜਾ ਹੋ ਜਾਂਦਾ ਇਹ ਆਨਲਾਈਨ ਯਾਰੀਆਂ ਦੀ ਗੱਲ ਆ ਹੋਏ ਆਨਲਾਈਨ ਲੱਗੀਆਂ ਯਾਰੀਆਂ ਰੇਂਜ ਛੇਤੀ ਫੜਦੀਆਂ ਨੀ ਆਨਲਾਈਨ ਲੱਗੀਆਂ ਯਾਰੀਆਂ ਰੇਂਜ ਛੇਤੀ ਫੜਦੀਆਂ ਨੀ ਹੋਏ ਜ਼ਿਆਦਾਤਰ ਲੱਭ ਮਾਰ ਜਾ ਸਿਰੇ ਗੱਲਾਂ ਚੜਦੀਆਂ ਨੀ ਹੋਏ ਜਿੰਨਾ ਚਿਰ ਸਰਦੇ ਉੱਤੇ ਜਿੰਨਾ ਚਿਰ ਸਰਦੇ ਉੱਤੇ ਮਾਂ ਪਿਓ ਦਾ ਹੱਥ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਹੋ ਸਕਦਾ ਕਿੰਤੂ ਪਰੰਤੂ ਕੀਤੇ ਹੋਏ ਜ਼ਿਕਰਾਂ ਤੇ ਕਹਿੰਦਾ ਜੋ ਮੈਂ ਲਿਖਿਆ ਉਹਦੇ 'ਚ ਫਰਕ ਹੋ ਸਕਦਾ ਪਰ ਹੈ ਟ੍ਰੂ ਆ ਹੋ ਸਕਦਾ ਕਿੰਤੂ ਪਰੰਤੂ ਕੀਤੇ ਹੋਏ ਜ਼ਿਕਰਾਂ ਤੇ ਉਹ ਧੀਆਂ ਨਾਲ ਮਾਵਾਂ ਰਲ ਗਈਆਂ ਕਲ ਯੁੱਗ ਹੈ ਸਿਖਰਾਂ ਤੇ ਧੀਆਂ ਨਾਲ ਮਾਵਾਂ ਰਲ ਗਈਆਂ ਕਲ ਯੁੱਗ ਹੈ ਸਿਖਰਾਂ ਤੇ ਉਹ ਗੱਲਾਂ ਸੁਣ ਰੂਹ ਕੰਬ ਜਾਂਦੀ ਗੱਲਾਂ ਸੁਣ ਰੂਹ ਕੰਬ ਜਾਂਦੀ ਹੁੰਦਾ ਅੱਗੇ ਦੱਸ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਬਚਦਾ ਪੱਲੇ ਕੱਖ ਨਹੀਂ ਕਰਕੇ ਬਈ ਗੱਲਾਂ ਸੱਚੀਆਂ ਕਰਕੇ ਬਈ ਗੱਲਾਂ ਸੱਚੀਆਂ ਸੱਚਾ ਸੋ ਅਰਾਊਂਡ 5 ਬਾਈ ਅੰਗਰੇਜ਼ ਦਾ ਤੁਸੀਂ ਗੀਤ ਸੁਣਿਆ ਮਿਹਰਬਾਨੀ ਜੀ ਮਿਹਰਬਾਨੀ ਤੁਹਾਡੀ ਧੰਨਵਾਦ ਅਤੇ ਉਹੀ ਗੀਤ ਤੁਹਾਡੇ ਸਨਮੁਖ ਸੁੱਚਾ ਸੂਰਮਾ ਮਿਹਰਬਾਨੀ ਮਿਹਰਬਾਨੀ ਪੂਰੀ ਸਾਹਿਬ ਸੁੱਚਾ ਸੂਰਮਾ ਸੁੱਚੇ ਬਾਈ ਨੂੰ ਵਧੀਆ ਬੰਦਾ ਮੰਨਦਾ ਮਿਰਜੇ ਨਾਲੋਂ ਮੈਂ ਵਧੀਆ ਮੰਨਦਾ ਯਾਰ ਉਹ ਆਪਦੀ ਅਣਖ ਲਈ ਕੁਰਬਾਨ ਹੋਇਆ ਉਹ ਮਾਂ ਦਾ ਪੁੱਤ ਆ ਜਾ ਆਪਣੇ ਆਪ ਲਈ ਵੀ ਕਹਿੰਦਾ ਮਾਂ ਦੇ ਪੁੱਤ ਨੂੰ ਹੈਂਕੜ ਚ ਆਹ ਸ਼ਬਦ ਵਧੀਆ ਹੈਂਕੜ ਨਹੀਂ ਮਿਰਜਾ ਬੰਦਾ ਵਧੀਆ ਸੀ ਮੈਨੂੰ ਥੋੜ੍ਹਾ ਜਿਹਾ ਪਤਾ ਬੰਦਾ ਉਹ ਵਧੀਆ ਸੀ ਪਤਾ ਕੀ ਹੋਇਆ ਕਈ ਵਾਰੀ ਕਹਿੰਦੇ ਨੇ ਮੈਂ ਉਹੀ ਗੱਲ ਕਰ ਕੇ ਕਈ ਵਾਰੀ ਨਾਲ ਦੇ ਬੰਦੇ ਨੂੰ ਸੂਲੀ ਚਾੜ ਦਿੰਦੇ ਆ ਮਿਰਜੇ ਨੂੰ ਜਦੋਂ ਪਤਾ ਲੱਗਾ ਵੀ ਹੁਣ ਉਹਦਾ ਵਿਆਹ ਹੋ ਗਿਆ ਧਰਿਆ ਗਿਆ ਉਹ ਘਰਦਿਆਂ ਨੇ ਮਾੜਾ ਮੋਟਾ ਨੂੰ ਠੰਡਾ ਜਿਹਾ ਕਰ ਲਿਆ ਸੀ ਕੋਈ ਨਹੀਂ ਪਤਾ ਹੀ ਹੁੰਦਾ ਜਿਹੜੀ ਕੁੱਤੇ ਖਾਣੀ ਹੋ ਗਈ ਤੇਰੇ ਨਾਲ ਹੋ ਗਈ ਉਹਦੇ ਨਾਲ ਹੋ ਗਈ ਜਿਹੜੇ 2-4 ਮਹੀਨੇ ਲੰਘੇ ਵਧੀਆ ਅਤੇ ਤੂੰ ਰਹਿਣ ਦੇ ਨਾ ਚਲੋ ਉਹ ਹੱਥ ਨੇ ਕਹਿੰਦੇ ਕਹਿੰਦਾ ਚੱਲ ਕੋਈ ਨਹੀਂ ਮੈਂ ਮਿੱਤਰਾਂ ਨੂੰ ਮਿਲਵਾਂਗਾ ਮਿੱਤਰ ਕੰਜਰ ਦੇ ਮੇਰੇ ਅਰਗੇ ਸੀ ਉਹ ਹੱਥ ਨੇ ਗਿਆ ਉਹਨਾਂ ਨੇ 4-4 ਪੈਗ ਲਵਾ ਤੇ ਬਾਈ ਪੈਗ ਲਵਾ ਤੇ ਜਜ਼ਬਾਤੀ ਜਿਹਾ ਹੋ ਗਿਆ ਮਿਰਜਾ ਯਾਦ ਤਾਂ ਹੁੰਦਾ ਗਈ ਬਾਈ ਜਿਹਦੇ 5-7 ਸਾਲ ਗੁਜ਼ਾਰੇ ਹੁਣ ਕੀ ਖਿਆਲ ਹੈ ਘਰ 'ਚ ਜੇ ਜਾਨਵਰ ਚਲਾ ਜਾਵੇ ਜੀਤ ਉਹਦੇ ਮਿਲਣ ਨਹੀਂ ਲੱਗਦਾ ਉਹ ਜਜ਼ਬਾਤੀ ਜਿਹਾ ਹੋਇਆ ਕਿਤੇ ਅੱਖ ਵਿੱਚ ਮੇਰੇ ਅਰਗਾ ਬੈਠਾ ਚਿੰਜਲੀ ਛੜ ਜਲਾ ਵੱਡਾ ਬਣਿਆ ਫਿਰਦਾ ਤੀਰ ਅੰਦਾਜ਼ੀ ਕਿਤੇ ਘੁੱਗੀ ਮਾਰਤੀ ਕਿਤੇ ਗਟਾਰ ਮਾਰਤੀ ਕਿਤੇ ਚਿੜੀ ਮਾਰਤੀ ਹੈ ਅਸਲੀ ਚਿੜੀ ਤਾਂ ਪੁੱਤ ਬਗਾਨੇ ਪੁੱਤ ਲੈ ਚੱਲੇ ਕੱਲ੍ਹ ਨੂੰ ਮਾਰ ਕੇ ਚੰਦੜ ਉਹਨੂੰ ਸਾਲੇ ਨੂੰ ਸਾਹਿਬਾਂ ਦੀ ਯਾਦ ਸੀ ਜਦ ਉਹਨੇ ਗੱਲ ਸਹੀ ਆ ਵੀ ਭੈਣ ਮੈਂ ਇੱਦਾਂ ਨਿਸ਼ਾਨਾਕਾਰ ਵੱਡਾ ਹੈ ਐਂ ਕਿਵੇਂ ਮੇਰੇ ਸਾਹਮਣੇ ਲੈ ਜਾਣਗੇ ਉਹ ਜਜ਼ਬਾਤੀ ਹੋਏ ਨੇ ਕੱਢੀ ਆਪਣੀ ਖੱਚਰ ਜੀ ਬਾਈ ਸਾਹਿਬਾਂ ਨੇ ਘਰੇ ਮਾਰੀ ਉਹ ਗਾਂ ਵੀ ਉਹਨਾਂ ਦਾ ਬੜਾ ਜੈਲਦਾਰੀ ਕੰਮ ਸੀ ਕੁੜੀ ਵਾਲਿਆਂ ਦਾ ਉਹ ਕਿਤੇ ਲੰਡੂ ਬੰਦੇ ਸੀ ਜੈਲਦਾਰੀ ਕੰਮ ਸੀ ਉਹਨਾਂ ਨੇ ਦੇਖਿਆ ਮਿਰਜਾ ਉਹਨਾਂ ਦੇ ਵੀ 4-4 ਪੈਗ ਲੱਗੇ ਸੀ ਗਾਂ ਜਿਹੜੇ ਉਹਨਾਂ ਦੇ ਸੀਰੀ ਸਾਂਝੀ ਸੀ ਉਹ ਵੀ ਟੈਟ ਹੋਈ ਫਿਰਦੇ ਸੀ ਕੁੜੀ ਦਾ ਵਿਆਹ ਸੀ ਉਹਨਾਂ ਨੇ ਦੇਖਿਆ ਮਿਰਜਾ
ਉਹਨਾਂ ਦੋ ਸੀਨੀਆਂ ਨੂੰ ਕਿਹਾ ਐਂ ਕਰੋ ਮਾੜਾ ਦੇਖੋ ਬਾਹਰ ਕੌਣ ਲਲਕਾਰੇ ਜਿਹਾ ਮਾਰਦਾ ਠਾ ਕੇ ਆਊ। ਉਹਨਾਂ ਨੇ ਵੀ ਫੋੜੇ ਚੱਕੇ ਤਿੰਨ ਤਿੰਨ ਗਿੱਚੀ ਚ ਮਾਰੇ ਤੜਕੇ ਨੂੰ ਕਤਲ ਕੇਸ ਤੋਂ ਡਰਦੇ ਉਹਦੀ ਭੂਰੀ ਚ ਲਪੇਟ ਕੇ ਜੰਡ ਥੱਲੇ ਪਾ ਗਏ। ਕਹਾਣੀ ਇੰਨੀ ਆ ਬਾਈ, ਐਡੀ ਚੋਰੀ ਕਰਕੇ ਲੈ ਬੰਦਾ ਜੰਡ ਥੱਲੇ ਸੌਂ ਜਾ, ਜੰਡ ਨਾ ਹੋ ਗਿਆ ਵੱਡੀ ਭੂਆ ਦਾ ਘਰ ਹੋ ਗਿਆ। ਮਾਂ ਦਾ ਪੁੱਤਾ ਵੀ ਤੇਰੇ ਕੋਲੇ ਕਿਹੜਾ, ਮੈਂ ਉਹਨੂੰ ਪੁੱਛਣਾ ਮੈਂ ਤੇਰੇ ਕੋਲੇ ਕਿਹੜਾ ਮਰਸਡੀਆ ਵੀ ਜਿਹਦਾ ਗੈਸ ਮੁੱਕ ਗਿਆ, ਮਾਰ ਚਾਰ ਲੱਤਾਂ ਘੋੜ ਗਈ ਆ, ਦਾਨਾਬਾਦ ਵਾੜ ਦੇ ਕਿਹੜਾ ਵੀ ਰਾਤ ਨੂੰ ਪੰਪ ਬੰਦ ਮਿਲੂਗਾ। ਹੈ ਮਾਂ ਦਾ ਪੁੱਤ ਐਡੀ ਚੋਰੀ ਕਰਕੇ ਲੈ ਜੰਡ ਥੱਲੇ ਸੌਂ ਗਿਆ, ਜੰਡ ਮੈਨੂੰ ਸਮਝ ਨਹੀਂ ਨੀਂਦ ਕਿਵੇਂ ਆ ਗਈ। ਕਹਿਣ ਦੀਆਂ ਗੱਲਾਂ ਬਾਈ, ਮੈਂ ਕਿੱਥੇ ਮਰਜ਼ੀ ਹੋਵੇ ਬਾਈ ਬੰਦਾ ਸਾਰਾ ਘਰੇ ਡਰਦਾ ਰਹਿੰਦਾ ਕਿਸੇ ਦੀ ਕੁੜੀ ਕੱਢ ਕੇ। ਐਡੀ ਚੋਰੀ ਕਿਤੇ ਬਾਈ ਗੁਆਂਢੀ ਦੇ ਖੇਤ ਚੋਂ ਪੱਠੇ ਚੋਰੀ ਹੋ ਜਾਣ ਨਾਲ ਦੇ ਭਾਵੇਂ 50 ਕਿੱਲੇ ਹੋਣ, ਉਹਨੂੰ ਊਂ ਸ਼ੱਕ ਹੋਈ ਰਹਿੰਦੀ ਵੀ ਸਾਲਾ ਸਾਡੇ 'ਤੇ ਨਸ਼ਾ ਕਰਦਾ ਹੋਵੇ ਕੀ ਖਿਆਲ ਆ। ਐਡੀ ਚੋਰੀ ਕਰਕੇ ਜੰਡ ਥੱਲੇ ਸੌਂ ਗਿਆ। ਕਹਾਣੀ ਬਾਈ ਜੀ ਤੁਹਾਨੂੰ ਮੈਂ ਦੱਸਤੀ ਵੀ ਮਾਂ ਦਾ ਪੁੱਤ ਬਾਈ ਊਧਮ ਸਿੰਘ ਵੀ ਦਲੇਰ ਸੀ, ਭਗਤ ਸਿੰਘ ਵੀ ਦਲੇਰ ਸੀ, ਇਹ ਕਿਹੜੀ ਦਲੇਰੀ ਬਾਈ ਜੀ। ਅਗਲਿਆਂ ਦੇ 1500 ਬੰਦਾ ਬਰਾਤ ਦਾ ਮੰਜਿਆਂ 'ਤੇ ਬੈਠਾ ਸੀ, ਤੂੰ ਕੰਜਰ ਦਾ ਖੱਚਰ ਜੀ ਦੇ ਬਹਿ ਕੇ ਲਿਆ। ਉਹ ਤਾਂ ਬਾਈ ਅਗਲਿਆਂ ਨੇ ਤੇਲ ਦੀ ਰੋਟੀ ਵਾਂਗੂ ਚੋਪੜ ਦਾ, ਕਹਾਣੀ ਇੰਨੀ ਆ। ਰਾਂਝੇ 'ਤੇ ਬੜਾ ਤਰਸ ਆਉਂਦਾ, ਉਹ ਕੰਜਰ ਦਾ ਚੌਧਰੀਆਂ ਦਾ ਮੁੰਡਾ ਹੀ ਨਹੀਂ ਲੱਗਦਾ। ਉਹ ਇੱਥੇ ਵੀ ਤੁਸੀਂ ਦੇਖ ਲਓ ਜਿਹੜੇ ਬੰਦੇ ਆ ਸਾਲ ਮਿਲਾਉਂਦੇ ਇੱਥੇ ਆ ਕੇ, ਜਿਹੜੇ ਰਿਫਿਊਜੀ ਲਾਉਂਦੇ ਆ, ਉਹ ਵੱਧ ਤੋਂ ਵੱਧ 2-4 ਸਾਲ 5 ਦੇਖਦੇ ਨੇ, ਅਗਲਾ ਕਹਿੰਦਾ ਕੈਨੇਡਾ ਦਾ ਬਾਰਡਰ ਲੰਘ ਜਾਓ। ਉਹ ਮਾਂ ਦਾ ਪੁੱਤ 12 ਸਾਲ ਸਿਆਲਾਂ ਦੇ ਡੰਗਰੀ ਜਾਰੀ ਗਿਆ ਵੀ ਜਿਵੇਂ PR ਲੈਣੀ ਹੁੰਦੀ ਆ, ਹੈਨਾ ਵੀ ਤੂੰ 2-4 ਸਾਲ ਦੇਖ ਨਹੀਂ ਗੱਲ ਬਣਦੀ, ਚਲਾ ਕੋਈ ਹੋਰ ਘਰ ਦੇਖ ਲਾ, ਬੜਾ ਵੱਡਾ ਕੰਮ ਨਹੀਂ। ਉਹ ਤਾਂ ਇੰਨਾ ਕੁ ਹੁੰਦਾ ਸੀ, ਪਰ ਬਾਬੂ ਸਿੰਘ ਮਾਨ ਲਿਖਦਾ ਕਹਿੰਦਾ ਜਨ ਬੂਹੇ 'ਤੇ ਆਈ ਹੋਵੇ, ਸਭ ਦਾਜ ਬਣਾਇਆ ਹੋਵੇ, ਇੱਕ ਪੜ੍ਹਨਾ ਨਿਕਾਹ ਬਾਕੀ, ਉਹ ਘਰੇ ਕਾਜੀ ਬੁਲਾਇਆ ਹੋਵੇ, ਘਰ ਛੱਡ ਕੇ ਜੋ ਉੱਧੜ ਗਈਆਂ ਉਹਨਾਂ ਹੀਰਾਂ ਦਾ ਕੀ ਕਰਨਾ, ਅਤੇ ਜਿਹੜੇ ਮਿਰਜੇ ਨੇ ਵਰਤੇ ਹੀ ਨਾ ਉਹਨਾਂ ਤੀਰਾਂ ਦਾ ਕੀ ਕਰਨਾ। ਤੀਰ ਤਾਂ ਬਾਈ ਇੱਕ ਹੀ ਨਿਸ਼ਾਨੇ 'ਤੇ ਲੱਗਿਆ, ਉਹਦੇ ਵਰਗੀ ਰੀਸ ਨਹੀਂ ਹੁੰਦੀ, ਜਿਵੇਂ ਸੁੱਚੇ ਨੇ ਲਾਈਆਂ ਸੀ ਗੋਲੀਆਂ, 3 ਹੀ ਮਾਰੀਆਂ ਅਤੇ ਭੜਕਾ ਕੇ ਉਹ ਮਾਰੇ ਸੀ ਸਣੇ ਬਲਵੀਰੋ ਅਤੇ ਸਣੇ ਕੁੱਕਰ। ਆਓ ਪੱਗ ਬੱਟ ਯਾਰ ਸੀ ਗਦਾਰ ਹੋ ਗਿਆ, ਚੱਲੀ ਆਣੀ ਜਾਂਦਾ ਵਸੋਂ ਪਾਰ ਹੋ ਗਿਆ, ਸੱਤ ਵਿੱਚ ਕਰਦਾ ਭੰਡੀ ਕਾੜ ਕੇ, ਆ ਜਾ ਪੌਣੇ 5 ਵਾਲੀ ਰੇਲ ਚੜ ਕੇ, ਸੁੱਚੀ ਆਏ ਕੁੱਕਰ ਮਕਾਉਣਾ ਤੜਕੇ। ਪੀਲੀ ਕਲੀ ਵਾਲੇ ਘਰੇ ਕਾਲ ਪੈ ਗਿਆ, ਉਹ ਦਰਾਂ ਵਿੱਚ ਕੋਈ ਧੂਣੀ ਬਾਲ ਪੈ ਗਿਆ, ਹੋ ਗਏ ਸੁਬਾ ਸਾਡੇ ਕੋਲੇ ਸੜ ਕੇ, ਆ ਜਾ ਪੌਣੇ 5 ਵਾਲੀ ਰੇਲ ਚੜ ਕੇ, ਉਹ ਸੁੱਚੀ ਆਏ ਕੁੱਕਰ ਨਗਾਉਣਾ ਤੜ ਕੇ। ਕੁੱਕਰ ਦੀ ਉਹ ਕੀ ਕਹਿੰਦਾ, ਉਹ ਜੰਗਲ ਚ ਆਉਂਦਾ ਘਰ
ਸ਼ਿਕਾਰ ਨੂੰ ਹੋ ਜੰਗਲ ਚ ਆਉਂਦਾ ਕਰਕੇ ਸ਼ਿਕਾਰ ਨੂੰ ਨਾਲ ਉਹ ਲਿਆਉਂਦਾ ਬੈਲੀਆਂ ਦੀ ਡਾਰ ਨੂੰ ਉਹ ਤੇਰੀ ਭਰਜਾਈ ਤੋਂ ਲਵਾਉਂਦਾ ਤੜਕੇ ਆਜਾ ਪੌਣੇ ਪੰਜ ਵਾਲੀ ਰੇਲ ਚੜ ਕੇ ਸੁੱਜੀ ਆਏ ਕੁੱਕਰ ਮਕਾਉਣਾ ਤੜਕੇ ਰੱਖੀ ਉਹਦੇ ਨਾਲ ਹੀ ਵਰ ਗਏ ਯਾਰ ਸਾਡੀਆਂ ਨੇ ਬਾਹਾਂ ਵਿੱਚ ਵੱਸਦੇ ਨੇ ਸਮਾਂ ਟਾਈਮ ਕੱਢਦਿਆਂ ਚਾਂਦਣੀ ਦੀਵਾਲੀ ਵਰ ਗਏ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ ਮੋਢੇ ਉੱਤੇ ਰੱਖੀ ਉਹਦੇ ਨਾਲ ਹੀ ਵਰ ਗਏ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ ਮੋਢੇ ਉੱਤੇ ਰੱਖੀ ਉਹਦੇ ਨਾਲ ਹੀ ਵਰ ਗਏ ਉਹ ਜਿੰਨਾ ਪੈਰੋਂ ਅਸੀਂ ਪਰਾਂ ਤੇ ਖਲੋਇਆ ਮਾਣ ਸਤਿਕਾਰ ਜੋਗੇ ਅੱਜ ਹੋਇਆ ਮਾਣ ਸਤਿਕਾਰ ਜੋਗੇ ਅੱਜ ਹੋਇਆ ਮਾਣ ਸਤਿਕਾਰ ਜੋਗੇ ਅੱਜ ਹੋਇਆ ਉਹ ਜਿੰਨਾ ਪਰ ਅਸੀਂ ਪਰਾਂ ਤੇ ਖਲੋਇਆ ਮਾਣ ਸਤਿਕਾਰ ਜੋਗੇ ਅੱਜ ਹੋਇਆ ਨਿੱਤ ਮਿੱਤਰਾਂ ਸਹਾਰੇ ਚਾਲੇ ਕੁੱਲੀਆਂ ਚਵਾਰੇ ਸਾਰੇ ਬਣੇ ਕੁੱਲੂ ਤੇ ਮਨਾਲੀ ਵਾਰ ਗਏ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ ਮੋਢੇ ਉੱਤੇ ਰੱਖੀ ਹੋਈ ਦੇ ਨਾਲ ਹੀ ਵਾਰ ਗਏ ਉਹ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ ਮੋਢੇ ਉੱਤੇ ਰੱਖੀ ਹੋਈ ਦੇ ਨਾਲ ਹੀ ਵਾਰ ਗਏ ਉਹ ਸਾਡਾ ਮਨਾ ਸੁਪਨਾ ਜਿਹਾ ਦੇ ਯਾਰਾਂ ਨੂੰ ਭੱਜੇ ਆਉਂਦੇ ਸਾਰੇ ਬੰਨ ਬੰਨ ਡਾਰਾਂ ਨੂੰ ਭੱਜੇ ਆਉਂਦੇ ਸਾਰੇ ਬੰਨ ਬੰਨ ਡਾਰਾਂ ਨੂੰ ਭੱਜੇ ਆਉਂਦੇ ਸਾਰੇ ਬੰਨ ਬੰਨ ਡਾਰਾਂ ਨੂੰ ਉਹ ਸਾਡਾ ਮਾੜਾ ਸੁਪਨਾ ਜਿਹਾ ਜੇ ਯਾਰਾਂ ਨੂੰ ਭੱਜੇ ਆਉਂਦੇ ਸਾਰੇ ਬੰਨ ਬੰਨ ਡਾਰਾਂ ਨੂੰ ਅੱਕ ਮੋਢੇ ਜੋੜ ਲੈਣ ਦੁੱਖ ਯਾਰ ਵੀ ਨਾ ਰਹਿਣ ਸਾਨੂੰ ਫੱਕਰਾਂ ਨੂੰ ਰੱਬ ਦੀ ਦਿਖਾਲੀ ਵਾਰ ਗਏ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ ਮੋਢੇ ਉੱਤੇ ਰੱਖੀ ਹੋਈ ਦੇ ਨਾਲ ਹੀ ਵਾਰ ਗਏ ਯਾਰਾਂ ਨੂੰ ਯਾਰਾਂ ਦੇ ਹੁੰਦੇ ਮੋਢੇ ਉੱਤੇ ਰੱਖੀ ਹੋਈ ਦੇ ਨਾਲ ਹੀ ਵਾਰ ਗਏ ਸਾਡੇ ਜਿਹੀ ਯਾਰ ਰੱਬ ਦੇਵੀ ਸਭ ਨੂੰ ਸਾਡੇ ਜਿਹੀ ਯਾਰ ਰੱਬ ਦੇਵੀ ਸਭ ਨੂੰ ਸਾਡੇ ਜਿਹੀ ਯਾਰ ਰੱਬ ਦੇਵੀ ਸਭ ਨੂੰ ਉਹ ਬਿਲੀ ਬਿਲੀ ਕਰੀ ਨੇ ਅਰਜ ਰੱਬ ਨੂੰ ਸਾਡੇ ਜਿਹੀ ਯਾਰ ਰੱਬ ਦੇਵੀ ਸਭ ਨੂੰ ਹੁਣ ਮਸਤ ਮਲੰਗ ਸਦਾ ਹੌਸਲੇ ਬੁਲੰਦ ਪਰ ਵੰਡ ਲੈਣ ਦੁੱਖਾਂ ਦੀ ਪੰਜਾਲੀ ਵਾਰ ਗਏ ਐ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ ਐ ਮੋਢੇ ਉੱਤੇ ਰੱਖੀ ਹੋਈ ਨਾਲ ਹੀ ਵਾਰ ਗਏ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ ਐ ਮੋਢੇ ਉੱਤੇ ਰੱਖੀ ਹੋਈ ਨਾਲ ਹੀ ਵਾਰ ਗਏ ਰੱਖੀ ਹੋਈ ਦਿਨਾਲ ਹੀ ਵਰ ਗਏ ਸੋ ਅਗਲਾ ਗੀਤ ਮੈਂ ਤੁਹਾਨੂੰ ਸੁਣਾਉਣਾ ਟਰੱਕਾਂ ਦੀ ਜ਼ਿੰਦਗੀ ਅਤੇ ਟਰੱਕ ਡਰਾਈਵਰਾਂ ਦੀ ਦੇ ਸੋ ਇਹ ਮੈਂ ਜਦੋਂ ਕਨੇਡਾ ਪਹਿਲੀ ਵਾਰੀ ਆ ਨਾ ਮੈਂ ਦੇਖਿਆ ਵੀ ਸਟੂਡੈਂਟਾਂ 'ਚ ਬੜਾ ਰੁਝਾਨ ਉੱਥੇ ਲਾਇਸੈਂਸ ਲੈਣ ਦਾ ਉਹ ਮਗਰੋਂ ਪਤਾ ਲੱਗਾ ਵੀ ਜਿਹੜੀ ਟਰੱਕਾਂ ਵਾਲੀ ਕਮਾਈ ਹੈ ਨਾ ਜਿਹੜਾ ਬਾਪੂ ਨੇ ਅੰਗੂਠਾ ਲਾਇਆ ਹੁੰਦਾ ਹੜਤਾਲੇ ਦੇ ਉਹੀ ਮਾੜੀ ਮੋਟੀ ਚੁਕਾਉਂਦੀ ਆ ਅਤੇ ਜੇ ਕਿਤੇ ਬੰਦਾ ਸਟੋਰਾਂ 'ਤੇ ਰਹਿੰਦਾ ਕਹਿੰਦੇ ਬਾਪੂ ਦਾ ਦੂਜਾ ਅੰਗੂਠਾ ਵੀ ਲਵਾ ਦਿੰਦੀ ਆ ਕੀ ਖਿਆਲ ਆ ਉੱਥੇ ਹੁਣ ਮੁੰਡਾ ਪੜ੍ਹਦਾ ਔਰ ਉਹ ਕਿਤੇ 6 ਕੁ ਮਹੀਨੇ ਪੜ੍ਹਿਆ ਉੱਧਰੋਂ ਬਾਪੂ ਨੂੰ ਫੋਨ ਲਾਵੇ ਬਾਪੂ ਦਾ ਅੰਗੇਜ ਆਵੇ ਬਾਪੂ ਉਹ ਮੁੰਡੇ ਨੂੰ ਲਾਈ ਜਾਵੇ ਮੁੰਡਾ ਉਹਨੂੰ ਲਾਈ ਜਾਵੇ ਚਲੋ 10 ਕੁ ਮਿੰਟ ਬਾਅਦ ਆਖ ਕੇ ਦੋਨਾਂ ਨੇ ਰੱਖ ਲਿਆ ਮੁੜ ਕੇ ਮੁੰਡੇ ਦਾ ਫੋਨ ਗਿਆ ਕਹਿੰਦਾ ਬਾਪੂ ਕੀ ਗੱਲ ਯਾਰ ਕਿੱਥੇ ਫਸਿਆ ਮੈਂ ਫੋਨ ਹੀ ਨਹੀਂ ਚੱਕਦਾ ਕਹਿੰਦਾ ਕੰਜਰ ਦਾ ਮੈਂ ਤੈਨੂੰ ਲਾਈ ਜਾਂਦਾ ਤੂੰ ਨਹੀਂ ਚੱਕਦਾ ਉਹ ਕਹਿੰਦਾ ਬਾਪੂ ਮੈਂ ਤੈਨੂੰ ਕਹੀ ਜਾਂਦਾ ਇਸ ਸਮੈਸਟਰ ਅੜਿਆ ਉਹ ਕਹਿੰਦਾ ਇਹ ਕੀ ਹੁੰਦਾ ਕਹਿੰਦਾ ਦੱਸਦਾ ਕਹਿੰਦਾ ਤੂੰ ਪਹਿਲਾਂ 10 ਫੋਨ ਕਰੋ ਸੀ ਕਹਿੰਦਾ ਮੈਨੂੰ ਤੇਰੇ ਵਾਲੇ ਦਾ ਪਤਾ ਨਹੀਂ ਸਾਲਾ ਇੱਥੇ ਆੜ ਤਗਾੜਿਆ ਖੜਾ ਕਹਿੰਦਾ ਉਹਦੇ 6 ਮਹੀਨੇ ਪੂਰੇ ਹੋ ਗਏ ਕਹਿੰਦਾ ਚੱਲ ਕੋਈ ਨਹੀਂ ਬਾਪੂ ਫਿਰ ਉਹ ਸਮੈਸਟਰ ਦਾ ਮੁੰਡਾ ਭੁੱਲ ਗਿਆ ਫਿਰ ਉਹਨੇ ਤੜਕੇ ਨੂੰ ਕਿਸੇ ਨਾਲ ਗੱਲ ਕੀਤੀ ਟਰੈਕਿੰਗ ਸਕੂਲ ਵਾਲੇ ਨੇ ਕਹਿੰਦਾ ਯਾਰ ਹਿਸਾਬ ਕਿਤਾਬ ਜਿਹਾ ਕੀ ਆ ਉਹ ਮੇਰਾ ਮਿੱਤਰ ਸੀ ਇੱਕ ਮੈਂ ਕਿਹਾ ਯਾਰ ਪ੍ਰਦੀਪ ਟਰੱਕ ਸਿੱਖਣਾ ਚਾਹੁੰਦਾ ਕਹਿੰਦਾ ਸਿਖਾ ਦਿੰਦੇ ਹਾਂ ਅਤੇ ਮੈਂ ਕਿਹਾ ਟਰੱਕ ਦਾ ਸਿਖਾ ਦੇਗਾ ਟਰੱਕ ਦੇਣਾ ਕਿੱਥੋਂ ਆ ਕਹਿੰਦਾ ਟਰੱਕ ਆਪਣੀ ਕੰਪਨੀ 'ਚ ਆ ਜਾਏ ਟਰੱਕ ਵੀ ਇੱਥੋਂ ਹੀ ਚੱਕ ਲਾਂਗੇ ਆਪਾਂ ਚਲੋ ਉੱਥੇ ਇੱਕ ਮੈਂ ਗੱਲ ਦੇਖੀ ਆ ਵੀ ਹੁਣ ਤਾਂ ਚਲੋ ਲਾਇਸੈਂਸ ਜੇ ਮਹਿੰਗੇ ਹੋ ਗਏ 15-20 ਹਜ਼ਾਰ ਉੱਥੇ ਰੁਪਈਆ ਲੱਗ ਜਾਂਦਾ ਉਦੋਂ ਲਾਇਸੈਂਸ ਭਾਅ ਸਰ ਮਿਲ ਜਾਂਦਾ ਸੀ 2,000-2,500 'ਚ
ਤੇ ਪਰ ਜਦੋਂ ਲਾਇਸੈਂਸ ਮਿਲਦਾ ਸੀ ਮਾਂ ਦੇ ਪੁੱਤ ਪੰਜਾਬੀਆਂ ਦੀ ਬੜਕ ਵੱਡੀ ਹੁੰਦੀ ਸੀ ਐਂ ਲੱਗਦਾ ਜਿਵੇਂ ਰਿਫਿਊਜੀ ਨੂੰ ਸਿੱਟੀ ਜਾਂਦੇ ਹਾਂ ਕਰਤੀ ਹੁੰਦੀ ਆ ਸੋ ਮੁੜ ਕੇ ਭਾਵੇਂ ਬੰਦਾ ਸਨੋਹ ਵਾਲੇ ਟਾਇਰ ਹੀ ਬਦਲਾਉਂਦਾ ਰਹੇ ਆ ਜਿਵੇਂ ਮੈਨੂੰ ਬਾਹਲਾ ਤਾਂ ਨਹੀਂ ਪਤਾ ਟਰੈਕਿੰਗ ਲੈਣ ਵਾਲੇ ਮਨੀ ਜਿਵੇਂ ਕਹਿੰਦੇ ਪਹਿਲਾਂ 2 ਸਾਲ ਮੌਜਾਂ ਅਮਰੀਕਾ ਵਾਲਿਆਂ ਨੇ ਬਹੁਤ ਲੁੱਟੀਆਂ ਟਰੱਕਾਂ ਨੂੰ ਹੁਣ ਕਹਿੰਦੇ ਗੈਸ ਵਧਾ ਵਧਾ ਹੀ ਮਗਰ ਮੋੜੀ ਜਾਂਦੇ ਆ ਚਲੋ ਕੋਈ ਚੱਕਰ ਨਹੀਂ ਹਾਂਜੀ ਸੋ ਮੁੰਡੇ ਚਲੋ ਵਾਹਿਗੁਰੂ ਕਰੂ ਕਿਰਪਾ ਤੱਤਾ ਠੰਡਾ ਨਾਲ ਹੀ ਚੱਲਦਾ ਰਹਿੰਦਾ ਬਾਕੀ ਤੁਹਾਡਾ ਮੁਲਕ ਵੱਡਾ ਬਾਈ ਇੱਥੇ ਹਰ ਚੀਜ਼ ਹੀ ਵੱਡੀ ਆ ਤੁਹਾਡਾ ਡਾਲਰ ਵੀ ਵੱਡਾ ਤੁਹਾਡੇ ਟਰੱਕ ਵੀ ਵੱਡੇ ਆ ਲੋਡ ਵੀ ਵੱਡੇ ਆ ਖੇਤ ਵੀ ਵੱਡੇ ਆ ਹੈ ਤੁਹਾਡਾ ਦਿਲ ਵੀ ਵੱਡਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਰੀ ਤਾੜੀਆਂ ਮਾਰੋ ਨਹੀਂ ਨਹੀਂ ਮਿਹਰਬਾਨੀ ਮਿਹਰਬਾਨੀ ਕਲਾਕਾਰ ਤਾਂ ਬਾਈ ਜੀ ਤੁਹਾਡੇ ਨਾਲ ਵੱਡੇ ਆ ਤੇ ਗੱਲ ਕਰਨ ਲੱਗਿਆ ਉਹ ਕੱਲ੍ਹ ਚੱਕ ਲਿਆ ਲਾਇਸੈਂਸ ਨਹੀਂ ਟਰੱਕ ਦਾ ਹੁਣ ਕਰੀ ਨਾ ਤੂੰ ਚੰਨੋ ਪਰਵਾ ਉਹ ਕੱਲ ਚੱਕ ਲਿਆ ਲਾਇਸੈਂਸ ਨਹੀਂ ਟਰੱਕ ਦਾ ਹੁਣ ਕਰੀ ਨਾ ਤੂੰ ਚੰਨੋ ਪਰਵਾ ਉਹ ਗੇੜ 5-7 ਏਲੇ ਦੇ ਲਿਆਉਣ ਦੇ ਨੀ ਗੇੜ 5 ਏਲੇ ਦੇ ਲਿਆਉਣ ਦੇ ਉਹ ਦੂ ਰੋੜਾ ਉੱਤੇ ਡਾਲਰ ਵਿਛਾ ਕੱਲ ਚੱਕ ਲਿਆ ਲਾਇਸੈਂਸ ਨਹੀਂ ਟਰੱਕ ਦਾ ਹੁਣ ਕਰੀ ਨਾ ਤੂੰ ਚੰਨੋ ਪਰਵਾ ਉਹ ਗੇੜ 5-7 ਏਲੇ ਦੇ ਲਿਆਉਣ ਦੇ ਉਹ ਦੂ ਰੋੜਾ ਉੱਤੇ ਡਾਲਰ ਵਿਛਾ ਉਹ ਬੜੀ ਕੱਟੀ ਆ ਗਰੀਬੀ ਪਿੰਡ ਵਿੱਚ ਨੀ ਬੜੀ ਕੱਟੀ ਆ ਗਰੀਬੀ ਪਿੰਡ ਵਿੱਚ ਨੀ ਉਹ ਬਾਪੂ ਖੇਤਾਂ ਵਿੱਚ ਕੁੰਬਾ ਹੋ ਗਿਆ ਉਹ ਬੜੀ ਕੱਟੀ ਆ ਗਰੀਬੀ ਪਿੰਡ ਵਿੱਚ ਨੀ ਉਹ ਬਾਪੂ ਖੇਤਾਂ ਵਿੱਚ ਕੁੰਬਾ ਹੋ ਗਿਆ ਹਾਏ ਸਾਡੀ ਮਾਂ ਅਸੀਂ ਸਰੋਂ ਦੇ ਫੁੱਲ ਵਰਗੀ ਹਾਏ ਸਾਡੀ ਮਾਂ ਅਸੀਂ ਸਰੋਂ ਦੇ ਫੁੱਲ ਵਰਗੀ ਰੰਗ ਰੂਪ ਨੀ ਵੱਟਾਂ ਤੇ ਚੋ ਗਿਆ ਭਾਵੇਂ ਆਪਣਾ ਆਪ ਵੀ ਪੈ ਜੇ ਵੇਚਣਾ ਭਾਵੇਂ ਆਪਣਾ ਆਪ ਵੀ ਪੈ ਜੇ ਵੇਚਣਾ ਦਊਂ ਉਹਨਾਂ ਲਈ ਸਵਰਗ ਬਣਾ ਕੱਲ ਚੱਕ ਲਿਆ ਲਾਇਸੈਂਸ ਨੀ ਟਰੱਕ ਦਾ ਹੁਣ ਕਰੀ ਨਾ ਤੂੰ ਚੰਨੋ ਪਰਵਾ ਉਹ ਗੇੜ 5-7 ਏਲੇ ਦੇ ਲਿਆਉਣ ਦੇ ਨੀ ਦਊਂ ਰੋੜਾਂ ਉੱਤੇ ਡਾਲਰ ਵਿਛਾ ਕਈ ਚਾਚੇ ਤਾਂ ਇੱਦਾਂ ਹੁੰਦੇ ਆ ਜਿਹੜੇ ਭਤੀਜੇ ਭਤੀਜੀਆਂ ਤੋਂ ਬਰਾੜਾ ਜਾਨ ਵਾਰਦੇ ਆ ਉਹਨਾਂ ਚਾਚਿਆਂ ਨੂੰ ਤਾਂ ਮੇਰੀ ਦਿਲੋਂ ਸਲਾਮ ਤੇ ਕਈ ਤਾਂ ਸਾਲੇ ਮੇਰੇ ਵੱਢਣ ਵਾਲੇ ਉੱਥੇ ਹੁੰਦੇ ਜਿੱਥੇ ਪ੍ਰਾਣੀ ਦਾ ਨਾਂ ਨਾ ਸੁਣਿਆ ਹੋਵੇ ਉਹ ਚਾਚਿਆਂ ਦੀ ਗੱਲ ਕਰ ਲੱਗਿਆ ਉਹ ਕਦੇ ਮੰਗਿਆ ਨਾ ਦਿੱਤਾ ਚਾਚੇ ਤਾਇਆਂ ਨੇ ਕਦੇ ਮੰਗਿਆ ਨਾ ਦਿੱਤਾ ਚਾਚੇ ਤਾਇਆਂ ਨੇ ਉਹ ਸਗੋਂ ਉਲਟਾ 1000 ਸੀ ਦਿੰਦੇ ਲਾ ਉਹ ਕਦੇ ਮੰਗਿਆ ਨਾ ਦਿੱਤਾ ਚਾਚੇ ਤਾਇਆਂ ਨੇ ਕਦੇ ਮੰਗਿਆ ਨਾ ਦਿੱਤਾ ਚਾਚੇ ਤਾਇਆਂ ਨੇ ਉਹ ਸਗੋਂ ਉਲਟਾ 1000 ਸੀ ਦਿੰਦੇ ਲਾ ਤੈਨੂੰ 2 ਹੱਥ ਦਿੱਤੇ ਕਾਕਾ ਰੱਬ ਨੇ ਉਹ ਤੈਨੂੰ 2 ਹੱਥ ਦਿੱਤੇ ਕਾਕਾ ਰੱਬ ਨੇ ਕੁਝ ਇਹਨਾਂ ਨਾਲ ਕਰਕੇ ਦਿਖਾ ਤੈਨੂੰ 2 ਹੱਥ ਦਿੱਤੇ ਕਾਕਾ ਰੱਬ ਨੇ ਉਹ ਕੁਝ ਇਹਨਾਂ ਨਾਲ ਕਰਕੇ ਦਿਖਾ ਪੈਸੇ ਚੱਕ ਕੇ ਵੀ ਅੱਜ ਛੋਟੀ ਭੈਣ ਨੂੰ ਉਹ ਪੈਸੇ ਚੱਕ ਕੇ ਵੀ ਅੱਜ ਛੋਟੀ ਭੈਣ ਨੂੰ ਨੀਵੇਂ ਆਉਂਦਾ ਆਉਂਦਾ ਆਇਆ ਸੀ ਵਿਆਹ ਕੱਲ ਚੱਕ ਲਿਆ ਲਾਇਸੈਂਸ ਨੀ ਟਰੱਕ ਦਾ ਹੁਣ ਕਰੀ ਨਾ ਤੂੰ ਚੰਨੋ ਪਰਵਾ ਉਹ ਪੂਰੇ 5 ਸਾਲ ਹੋ ਗਏ ਅਰਮਾਨਾਂ ਦੀ ਪੂਰੇ 5 ਸਾਲ ਹੋ ਗਏ ਅਰਮਾਨਾਂ ਦੀ ਤੂੰ ਵੀ ਬੁੱਕਲ ਨਹੀਂ ਮਾਰੀ ਬੈਠੀਆਂ ਪੂਰੇ 5 ਸਾਲ ਹੋ ਗਏ ਅਰਮਾਨਾਂ ਦੀ ਤੂੰ ਵੀ ਬੁੱਕਲ ਨਹੀਂ ਮਾਰੀ ਬੈਠੀਆਂ ਪਾਸੇ ਰੱਖ ਕੇ ਚੰਦਰੇ ਸਮਾਜ ਨੂੰ ਹੋਏ ਪਾਸੇ ਰੱਖ ਕੇ ਚੰਦਰੇ ਸਮਾਜ ਨੂੰ ਨੀ ਮੇਰੇ ਘਰ ਕੇ ਕੁਆਰੀ ਬੈਠੀਆਂ ਹੁਣ ਚੁੰਨੀਆਂ ਨੂੰ ਗੋਟੇ ਲਾਉਣੇ ਦੇ ਦੇਣੀ ਹੁਣ ਚੁੰਨੀਆਂ ਨੂੰ ਗੋਟੇ ਲਾਉਣੇ ਦੇ ਦੇਣੀ ਹੈ ਲਈ ਸੂਈ ਪੱਗ ਜੱਟ ਨੇ ਰੰਗਾ ਕੱਲ ਚੱਕ ਲਿਆ ਲਾਇਸੈਂਸ ਨੀ ਟਰੱਕ ਦਾ ਹੁਣ ਕਰੀ ਨਾ ਤੂੰ ਚੰਨੋ ਪਰਵਾ ਉਹ ਗਾੜੇ ਗੇੜੇ 5 ਸਿਆਟਲ ਲਾਇਆ ਹੁਣ ਦੇ ਨੀ ਦਊਂ ਰੋੜਾਂ ਉੱਤੇ ਡਾਲਰ ਵਿਛਾ ਹੁਣ ਥੋੜ੍ਹਾ ਜਿਹਾ ਕੁੜੀ ਦਾ ਪਿਓ ਨਾ ਵੀ ਗੁੱਸਾ ਮੈਂ ਕਿਹਾ ਉਹ ਵੀ ਲੱਗਦੇ ਹੱਥੀ ਕੱਢ ਲਾ ਉਹ ਤੇਰੇ ਆਖਦੇ ਵੀ ਡੈਡੀ ਸ਼ਾਹੂਕਾਰ ਨੂੰ ਨੀ ਤੇਰੇ ਆਖਦੇ ਵੀ ਡੈਡੀ ਸ਼ਾਹੂਕਾਰ ਨੂੰ ਸੇਖੁਰ ਆਏ ਅਮਰੀਕਾ ਵਿੱਚੋਂ ਆ ਮਹੀਨੇ ਹਜੇ ਤੈਨੂੰ ਨਹੀਂ ਹੋਏ ਉਹ ਤੇਰੇ ਆਖਦੇ ਵੀ ਡੈਡੀ ਸ਼ਾਹੂਕਾਰ ਨੂੰ ਉਹ ਤੇਰੇ ਆਖਦੇ ਵੀ ਡੈਡੀ ਸ਼ਾਹੂਕਾਰ ਨੂੰ ਨੀ ਸੇਖੁਰ ਆਏ ਅਮਰੀਕਾ ਵਿੱਚੋਂ ਆ ਉਹਨੇ ਦਿੱਤਾ ਸੀ ਜਵਾਬ ਪੰਚਾਇਤ 'ਚ ਉਹਨੇ ਦਿੱਤਾ ਸੀ ਜਵਾਬ ਪੰਚਾਇਤ 'ਚ ਕਹਿੰਦਾ ਨੰਗਾ ਨਾਲ ਪਾਉਣਾ ਨਹੀਂ ਉਫਾ ਉਹਨੇ ਦਿੱਤਾ ਸੀ ਜਵਾਬ ਪੰਚਾਇਤ 'ਚ ਉਹ ਕਹਿੰਦਾ ਨੰਗਾ ਨਾਲ ਪਾਉਣਾ ਨਹੀਂ ਉਫਾ ਨੀ ਇੱਥੇ ਬਣ ਗਈ ਟਰਾਂਸਪੋਰਟ ਸੁੱਖ ਨਾ ਨੀ ਇੱਥੇ ਬਣ ਗਈ ਟਰਾਂਸਪੋਰਟ ਸੁੱਖ ਨਾ ਉਹਨੂੰ ਰੱਖੂ ਡਿਸਪੈਚ ਤੇ ਲਿਆ ਕੱਲ ਚੱਕ ਲਿਆ ਲਾਇਸੈਂਸ ਨਹੀਂ ਟਰੱਕ ਦਾ ਹੁਣ ਕਰੀ ਨਾ ਤੂੰ ਚੰਨੋ ਪਰਵਾ ਉਹ ਗੇੜੇ 5-7 ਏਲੇ ਦੇ ਲਿਆਉਣ ਦੇ ਦਊਂ ਰੋੜਾਂ ਉੱਤੇ ਡਾਲਰ ਵਿਛਾ